ਕੀ ਤੁਸੀਂ ਇਸ ਤਰ੍ਹਾਂ ਧਰਤੀ ਦੀ ਤਸਵੀਰ ਚੰਦਰਮਾ ਤੋਂ ਦੇਖੀ ਹੈ? ਇਹ ਬਹੁਤ ਆਸਾਨ ਹੈ। ਇਸ ਲਈ ਤੁਹਾਨੂੰ ਆਟਾ, ਅਲੱਗ ਅਲੱਗ ਰੰਗਾਂ ਦਾ ਪਾਊਡਰ ਜਾਂ ਮਿੱਟੀ ਅਤੇ ਅਲੱਗ ਅਲੱਗ ਸਾਈਜ਼ ਦੀਆਂ ਗੇਂਦਾਂ, ਬੰਟਿਆਂ ਆਦਿ ਦੀ ਲੋੜ ਪਏਗੀ। ਪਹਿਲਾਂ 4 ਸੈਂਟੀਮੀਟਰ ਦੀ ਉੱਚਾਈ ਤੱਕ ਤੱਲੇ 'ਤੇ ਆਟਾ ਪਾ ਲਓ। ਇਸ ਤੋਂ ਉੱਤੇ ਅਲੱਗ ਅਲੱਗ ਰੰਗਦਾਰ ਮਿੱਟੀ ਦੀਆਂ ਪਤਲੀਆਂ ਤਹਿਾਂ ਵਿਛਾਉਣੀਆਂ ਸ਼ੁਰੂ ਕਰੋ। ਹੁਣ ਇਸ ਉੱਤੇ ਗੇਂਦਾਂ ਜਾਂ ਬੰਟੇ ਅਲੱਗ ਅਲੱਗ ਐਂਗਲਸ ਤੋਂ ਸਿੱਟੋ ਅਤੇ ਉਹਨਾਂ ਨੂੰ ਚੁੱਕ ਲਵੋ। ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਮੀਟਰੀਓਇਡਸ ਗਿਰਦੇ ਹਨ ਤਾਂ ਇਸ ਨੂੰ ਐਸਟ੍ਰੋਨੋਟਸ ਕ੍ਰੇਟਰਸ ਕਹਿੰਦੇ ਹਨ। ਮੀਟਰੀਓਇਡਸ ਗਿਰਨ 'ਤੇ ਉਹ ਜਿਹੜੇ ਕ੍ਰੀਏਟਰਸ ਹਨ ਉਹਨਾਂ ਵਿੱਚੋਂ ਐਨਰਜੀ ਰੇਜ਼ ਵੀ ਬਾਹਰ ਨਿਕਲਦੀਆਂ ਹਨ। ਤੁਸੀਂ ਵੱਖ ਵੱਖ ਐਂਗਲਸ ਤੋਂ ਮਾਰਬਲਸ ਗਿਰਾਈ ਜਾਓ ਅਤੇ ਤੁਸੀਂ ਵੇਖੋਗੇ ਕਿ ਕੁਝ ਸ਼ੂਟਿੰਗ ਸਟਾਰ ਵਾਂਗ ਗਿਰਨਗੇ। ਕੋਈ ਮੀਟਰੀਓਇਡ ਧਰਤੀ ਦੇ ਐਟਮੋਸਫੇਅਰ ਵਿੱਚ ਆਉਂਦਾ ਹੈ ਤਾਂ ਉਹ ਜਲ ਜਾਂਦਾ ਹੈ ਅਤੇ ਉਹ ਸ਼ੂਟਿੰਗ ਸਟਾਰ ਵਾਂਗ ਲੱਗਦਾ ਹੈ। ਜਿਵੇਂ ਚੰਦਰਮਾ 'ਤੇ ਕੋਈ ਐਟਮੋਸਫੇਅਰ ਨਹੀਂ ਹੈ ਤਾਂ ਉਹ ਚੰਦਰਮਾ ਦੇ ਸਰਫੇਸ ਤੋਂ ਗਿਰਦੇ ਹਨ। ਹੁਣ ਇਹਨਾਂ ਪੱਥਰਾਂ ਨੂੰ ਆਪਣੇ ਚੰਦਰਮਾ ਤੋਂ ਚੱਕ ਲਵੋ ਅਤੇ ਤੁਹਾਨੂੰ ਇਹ ਚੰਦਰਮਾ ਦੇ ਸਰਫੇਸ ਵਾਂਗ ਨਹੀਂ ਲੱਗਦਾ?